ایویں نکھڑن بھائی جان چاچ کو اکبر دیکھ چاچا میں کو دعا کروں گا سادات کے بچے ہی نکھڑن بزرگ پڑھتے ہوں جی میں تسبیح کا دھاگا ٹوٹے حمید ابن مسلم راوی ادجر خیام آگ لگیے آدم نچے پردار بی بی اے جڑے بلد خیمت ونڈ دی کوشش کرے دیئے آدم سوچے میں کہ بی بی کو رونا وکھا بی بی کوئی قیمتی شہر ہے گئیے تو اوہ جانے جل مرن دا خطرہ ہے آدم نے دبیا انو جی دفا ہوا پردار بی بی پھا دی پرواہ نکر دے بلد خیمت گئیے چل دیا تلوار میرے تو آج میرے چاچے تشریف گرے سارے چل دیا تلوار نیا مچ پہ گئی کاتلا شربت تھی موڑ لگ گئے مقتول دیا بھیڑ دیوار کھل گئے مل کے فیصلہ چوتھا دیہڑا محمد تسین کوئی طریقہ یہ جیئے کرو علی دیا دھیا کول پانی پہنچاؤ ایک جرنیل اٹھی کھڑے آدم میں مشورہ دینا ہرد تازے تازے سانن ہردی دو جا کو سڈوا کو تو سڑے جرنیل بھراو دی بیوی ہے منت لائے مشکی دے پانی دین علی دیا دھیا تے پانی پہنچا بسم اللہ بھائی چاچا توجہ کریں بھائی ہردی دو جا کو سڈانے آدم منت لائے پانی دے مشکی دن علی دیا دھیا تے پانی پہنچا دیکھ کے دے حیا نوے آندا ایویں پانی کیویں گن ونجا جدا ہک دی 72 مارے ہک دی 72 مرے بیٹھے پانی کیویں گن ونجا ادن سب راز کیڑے طریقے نال ویسے آج یہ بہت سارے عورتاں نے وہ عورتاں موت دے سندلے بدن مکان دی شکل تلی دی دھیا کول پانی گھنوے سا شمدان بال لو میں کو نہیں پتا کتنے بندے میری گل سمجھ سن مولایا دعا منگی کر شل رب دریا کو نہ ڈراوے علی دی دی پر اپنے دی شمدان دید پیے واپس وجہ دے اما فضا اجڑ گئی آ مسلمان دوجی وار لٹڑ پیا دل فضا سین فضا سین اگے ودیے فضا سین بلدے شمدان اگے ودیے کئی کئی ویلے بڈا وینا دے ہائے حسین ہائے عباس ہائے معصوم علی اصغر فضا سین آدی اصغر لٹڑا لے نہیں دھرا دی پہلی مکان آ گئی نہیں پتا کتنے بندے گل سمجھ سے قیامت دوے لہا جوانی ہوئی جڑا مکانا نال مکانا رنین ہوڑ دی دو جالی دی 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 قدمت دی اتلا کیا دی بی بی تنے اکبر دے ارمان تیرے غازی دے ارمان بسم اللہ کرا تیرے بھراو دے مہمانا دے ارمان آلی ارسین فرمینن بھر جائی اور بھراو دے ارمان تیرے پتر دے ارمان آلی ارسین دی امم فضا
ਮੇਰੀ ਧੀ ਮਾਸੂਮਾ ਕਿੱਥੇ ਪਾਸ ਨਾਲ ਆਏ ਫੁੱਪੀ ਮੈਂ ਮਿੱਟੀ ਤੇ ਬਹਿ ਕੇ ਰੋਂਦੀ ਬੈਠੀ ਆ ਬੀਬੀਆਂ ਦਿਆ ਮਾਸੂਮਾ ਮੁਕਾਣ ਜਲ ਚਾਚੀ ਬਾਬੇ ਦੀ ਮੁਕਾਣ ਕਿੰਨੀ ਫੁੱਪੀ ਤੇ ਕਦੇ ਅੱਲਾ ਵਸਤ ਦੱਸਿਆ ਮੁਕਾਣਾ ਥਲੀ ਦੀਆਂ ਕਿਵੇਂ ਬੱਚੇ ਜੀਵੇ ਮੈਂ ਉਹਨੇ ਕਿ ਭਾਈ ਸਰ ਚਿੱਕਾ ਨਾ ਕਰੇ ਮੌਲਾ ਦਾ ਵਾਸਤੇ ਬਿਸਮਿਲਲਾ ਆਏ ਤਰੋਣ ਬੈਠਿਓ ਕਿਆਮਤ ਦੇ ਲਹਾ ਹੁੜਦੀ ਦਾ ਜਾਦੀ ਸੈਣ ਸੈਣ ਪਾਣੀ ਖਿੰਨੀਆਂ ਮਸ਼ਕੀ ਦੇ ਪਾਣੀ ਮਿੰਨਤ ਲਾਓ ਪਰਦੇਦਾਰਾਂ ਕੋ ਪਾਣੀ ਪਿਲਾਓ ਆਪ ਹੀ ਪੀਵੋ ਮੈਂ ਕਾਫ ਦੇਰ ਦਾ ਹਾਜ਼ਰ ਹੋਇਆ ਇੱਕ ਨੌਕਰੀ ਹੋਰ ਰਿਵਣੀ ਹੈ ਲੇਕਿਨ ਦੇਰ ਹੋ ਗਈ ਚਲੋ ਥੱਕੇ ਬੈਠਿਓ ਮੌਲਾ ਦਾ ਵਾਸਤਾ ਰੋ ਨਹੀਂ ਬੋਲ ਕੇ ਨਦਰ ਅੱਲਾ ਯਾਦ ਹੁਸੈਨ ਜਵਾਬ ਦਿਓ ਜਿਹੜੀ ਸ਼ਾਇਦ ਸਿੱਖਦੇ ਘਰ ਚ ਆਵੇ ਪਹਿਲੋਂ ਕਹਿ ਕੁਲ ਲੈਂਦੇ ਹੋ ਬੋਲੋ ਬੋਲੋ ਬਈ ਪਿੱਛੇ ਤੁਹਾਡਾ ਆਵਾਜ਼ ਆ ਪਿੱਛਾ ਆਵਾਜ਼ ਆ ਨਿੱਕੇ ਬੱਚਿਆਂ ਕੁੜੀਵੀਂ ਜੀਏ ਸੈਦਾਂ ਦੇ ਘਰ ਸਭ ਤੋਂ ਰਹਿ ਗਈ ਛੋਟੀ ਹੁਸੈਨ ਦੀ ਧੀ ਆਲੀਆ ਸੈਣ ਮਸ਼ਕ ਤਸਮਾ ਖੋਲੇ ਪਾਣੀ ਦਾ ਜਮ ਭਰਾਇਆ ਗਿਆ ਮਾਸੂਮਾ ਪਾਣੀ ਚਾਚੀ ਪਾਣੀ ਨਹੀਂ ਪਾਣੀ ਪੀ ਅੱਲਾ ਜਾਣਦਾ ਸੀ ਪੂਰਾ ਲੋਕਾਂ ਨੂੰ ਜ਼ਖਮੀ ਆਣ ਪਿਓ ਦੇ ਕਾਤਲਾਂ ਨੂੰ ਛਿੜਕਾ ਜੱਲੀ ਖੜੀ ਤ੍ਰੀਜਾ ਨੀ ਹੈ ਦੱਸੀ ਹੱਕ ਬਣਦਾ ਪਾਣੀ ਦਾ ਨਾਂ ਮੱਥਾ ਦਿਆ ਹੈ ਪਾਣੀ ਪੀਵਿਆ ਲਗਨ ਮੇਰਾ ਅੱਲਾ ਜਾਣਦਾ ਹੈ ਪਾਣੀ ਪੀਤਾ ਲਈ ਉਹ ਜਾਮ ਜਾ ਕੇ ਮੱਕਲ ਤੋਂ ਟੁਰ ਪਈਏ ਹਰ ਕੋਈ ਪਾਣੀ ਪੀਂਦਾ ਚਾਚਾ ਹਰ ਕੋਈ ਪਾਣੀ ਪੀਂਦਾ ਹੈ ਪਰਦਾਦਾਰ ਪੀਂਦੇ ਨੇ ਲੇਕਿਨ ਆਲੀਆ ਸੈਣ ਨਹੀਂ ਪੀਂਦੀ ਉੜਦੀ ਉਹ ਜਾਂਦੀ ਸੈਣ ਮੋਈਆਂ ਮਰ ਕੋਈ ਨਹੀਂ ਵਹਿੰਦਾ ਮਿੰਨਤ ਲਾ ਪਾਣੀ ਵੀ ਅਜੇ ਭਰ ਜਾਈ ਦਰਿਆ ਦਾ ਕਿਵੇਂ ਪੀਵਾ ਜਦੀ ਮਣ ਤੇ ਮੇਰਾ ਬਹੱਤਰ ਤਸਾ ਉੱਠੇ ਮਰ ਵੈਸਾ ਪਾਣੀ ਨਾ ਪੀਸਾ ਬਿਸਮਿਲ ਕਰਾ ਹੋਰ ਦਿਦੋ ਜੈ ਮਮ ਸਜਾ ਦੇ ਕਰੀ ਪਈ ਹੈ ਅਜੇ ਮਾਮੇ ਫੁੱਫੀ ਕੁਆ ਡਰਦੇ ਹਰ ਕੋਈ ਪਾਣੀ ਪੀਂਦਾ ਤੇਰੀ ਫੁੱਫੀ ਪਾਣੀ ਨਹੀਂ ਪੀਂਦੀ ਇਮਾਮ ਸਜਾ ਟੁੱਟਦਿਆਂ ਟੁੱਟਦਿਆਂ ਫੁੱਫੀ ਦੇ ਕਰੀਬ ਆਉਂਦੇ ਫੁੱਫੀ ਪਾਣੀ ਪੀ ਨਹੀਂ ਤਾਂ ਕਸ ਪਈ ਲੱਗਦੀ ਵੀ ਆਦੀ ਸਜਾ ਦੀ ਮਾਮੇ ਨਜ਼ਾ ਮੈਂ ਕਰੀ ਬਹੱਤਰ ਕੁੱਠਾ ਕਿ ਤੂੰ ਵੱਡੀ ਕਸ ਮੈਂ ਤੂੰ ਕਿਹੜੀ ਲੱਗਣੀ ਹੈ ਹੁਣ ਦਰਿਆ ਦਾ ਪਾਣੀ ਕਿਵੇਂ ਪੀਵਾ ਜਦੀ ਮਣ ਤੇ ਮੈਂ ਬਹੱਤਰ ਦੱਸਾਂ ਮਾਰਾ ਮਰੋ ਐਸਾ ਪਾਣੀ ਨਾ ਪੀਸਾ ਰਾਸਨ ਸ਼ਾਹ ਯਾਲੀ ਦੀ ਕਸਮ ਹੋਵੇ ਨਾਦਾਰ ਜ਼ਿੰਦਗੀ ਸਾਰੀ ਨਰੁੰਨਾ ਹੋਵੇ ਮੇਰੇ ਡੇਖੇ ਇਮਾਮ ਸਜਾਦ ਦੇ ਪੁੱਪੀ ਮੇਰੇ ਕਰੀਬਾ ਆਲੀ ਹੁਸੈਨ ਕਰੀਬ ਹੋਈ ਹੈ ਇਮਾਮ ਫਰਮਾਏ ਪੁੱਪੀ ਹੋ ਰਿਹਾ ਮਜੇ ਅਗਲੀ ਦੇ ਦਰਮਿਆਨ ਨੇ ਆਲੀ ਹੁਸੈਨ ਨੇ ਨਿੱਟੇ ਕੌਸਰ ਦਾ ਕਿਨਾਰਾ ਹੈ ਸਾਰੇ ਸ਼ਹੀਦ ਹੈ ਖੜੇ ਹਰ ਕੋਈ ਮੁਹੰਮਦ ਹੈ ਤੂੰ ਪਾਣੀ ਪੀਂਦਾ ਲੱਗਣ ਹੁਸੈਨ ਪਾਣੀ ਨਹੀਂ ਪੀਂਦਾ ਮੁਹੰਮਦ ਨੇ ਪਾਣੀ ਪੀ ਆਂਦੇ ਨਾਨਾ ਕਿਵੇਂ ਪੀਵੇ ਤੁਹਾਡੇ ਬੱਚੇ ਜੀ ਆਲੀ ਹੁਸੈਨ ਜਲਦੀ ਹੋ ਸਕਦਾ ਹੈ ਪਾਣੀ ਨੇ ਮੇਰਾ ਪੁੱਤਰ ਮੈਂ ਮੇਰਾ ਦੱਸਾਂ ਬੈਠਾ ਤੁਹਾਡੇ ਬੱਚੇ ਜਿਵੇਂ ਰਾਤ ਆ ਢੁੱਲੀਏ ਬੱਚੜੇ ਮਰਨ ਬਜਦਲ ਦੇ ਸਲੀਮ ਦਾ ਪੁੱਤਰ ਜ਼ਾਕਰ ਜ਼ੁਬਾਨ ਵਿੱਚ ਕੁੱਤੇ ਕੋ ਜਮਾਲ ਆ ਦੇ ਬੋਲ ਕੇ ਲਾਨਤ ਕਰੋ ਸਾਰੇ ਹਲੀ ਰਾਤ ਦੇ ਵੇਲੇ
ਚਿਰਕੇ ਚਿਰਕੇ ਹੀ ਕਮੀ ਨੇ ਕੁਜਾਦਾ ਹੈ ਜੋ ਹੁਸੈਨ ਦੀ ਕਮਰ ਦੇ ਨਾਲ ਕੀਤੀ ਕਮਰ ਬੰਦੇ ਗਿਨਵੇ ਸਾਹਿਬ ਸਾਰੇ ਨਾ ਮਿਲ ਸੀ ਸਾਰੇ ਜੋ ਮੈਨੂੰ ਲੱਗਦੇ ਹੁਣ
ਇਹਨਾਂ ਕੋ ਆਖ ਮੈਂ ਇਜਾਜ਼ਤ ਦੇਵਨ ਮੈਨਾਂ ਦੀ ਲਾੜ ਤੇ ਹਿੱਕੀ ਖਵੈਣ ਕਰ ਖਿੰਨਾ ਇਨ ਕਿਉਂ ਨਾ ਕਾਮ ਮਕਤੂਲ ਦੀਆਂ ਮਿਹਨਤ ਦੀਆਂ ਫਿਰਾਵਾਂ ਦੀ ਲਾਸ਼ ਰੋਣ ਦੀ ਇਜਾਜ਼ਤ ਮੰਗੀਏ ਕਾਤਲਾਂ ਦਿਨ ਸਾਡੇ ਕੋਲ ਟਾਈਮ ਕੋਈ ਨਹੀਂ ਖੜੇ ਉੱਠ ਕੁਲੱਥੀਆਂ ਦੀ ਸਜਾ ਜਿਨ ਵੇਹਣਾ ਦੇ ਫਿਰਾ ਮਰ ਵਜੇ ਲੋਕ ਟੈਮਾਂ ਦੀਆਂ ਮਰਦਾ ਜੋਦੀਆਂ ਜਿਹੜਾ ਕਲੋ ਕਮਰ ਹੈ ਇਹ ਮੇਰਾ ਫਿਰਾ ਹੈ ਇਹ ਅਕਬਰ ਦੀ ਮੌਤ ਦਾ ਮੁੱਖ ਹੈ ਇਹ ਪੁੱਤਰਾ ਹੋਇਆ ਹੁਸੈਨ ਹਰ ਜਾਗਰ ਆਲਮ ਪੜਦਾ ਨੌ ਦਫਾ ਕਿਤਨੇ ਵੇਰੀ ਬੋਲੋ ਚਾ ਤੱਕ ਪਾਛੇ ਮੈਂ ਡੋਰ ਪੜਨਾ ਤੁਹਾਡੀ ਮਰਜ਼ੀ ਕਿਤਨੇ ਦਫਾ ਨੌ ਦਫਾ ਮਿੱਟੀ ਤੇ ਬੈਠੀ ਵੱਤ ਉੱਠੀ ਰੋ ਨਹੀਂ ਮੇਰੀ ਗੱਲ ਦਾ ਜਵਾਬ ਨੇ ਤੁਹਾਡੇ ਕੋਲ ਪੁੱਛਦਾ ਪਦ ਕਿਉਂ ਨਾ ਹੋਏ ਹੋਰ ਲਫ਼ਜ਼ ਜਿਹੜੀ ਤੁਹਾਡੀ ਦਾਦਰੀ ਕੱਚੀ ਤਰੱਕੀ ਗੱਲ ਸਮਝ ਮੈਨੂੰ ਇੱਕ ਲਫ਼ਜ਼ ਦਰਗਾਹ ਬੁਲੰਦ ਹੋਵੇ ਮੇਰੇ ਬਾਬੇ ਹੋਣੀ ਦੇ ਹਾਫਿਜ਼ ਮੁਹੰਮਦ ਅਲੀ ਖਾਨ ਪੜਦਾ ਹੁੰਦਾ ਈ ਦੂਰ ਦੀ ਵਸਦੀ ਭੇਣ ਹੋਏ ਇਤਲਾ ਮਨ ਮਿਲੇ ਜੋ ਤੇਰਾ ਭਰਾ ਮਰ ਗਏ ਅੱਲਾ ਜਾਣਦਾ ਚਾਚਾ ਜਿਤਨੀ ਸਿਆਣੀ ਹੋਵੇ ਜਿਤਨੀ ਦਾਨਾ ਹੋਵੇ ਭਰਾ ਦੀ ਮੌਤ ਤੋਂ ਸੂਸੀ ਘਰਾਂ ਦੇ ਜਦਰੇ ਭੁਲਵੇ ਦਿਲ ਬਾਹਰ ਸੰਭਾਲਣੇ ਭੁਲਵੇ ਦਿਲ ਜਿੱਤ ਖੜੀ ਹੋਵੇ ਪਿੱਡੇ ਦੀ ਭਰਾ ਤੋਂ ਬਾਜ ਪੋਦੇ ਬਈ ਵਦਾ ਕਦੋਂ ਬਲ ਨੱਥੀ ਵੇ ਭੇੜਾ ਦੀ ਭਈ ਕਈ ਵਾਰ ਨਿੱਠੇ ਜਨਮ ਦੂਰ ਦਿਵਸ ਦੀ ਭੇਣ ਬਿਰਾ ਦੀ ਮਈਅਤ ਕੋਲਾ ਵਜੇ ਚਾਚਾ ਭਾਵੇਂ ਜਨਾ ਰਸ਼ ਹੋਵੇ ਲੋਕ ਇੱਕ ਮਦਮ ਡਰਾ ਕਦਮ ਜਾ ਰਸਤਾ ਦਿਓ ਗਰੀਬ ਦੀ ਭੇਣ ਆ ਗਈ ਸਤਵੀਂ ਜਾ ਤੂੰ ਬਿਰਾ ਦਾ ਸਜਾ ਤ ਨਜ਼ਰ ਆਏ ਹੱਥ ਚਾਹੇ ਚੁੰਮੇ ਫਿਰਾ ਦੇ ਕੋਲਾ ਬੈਠੀ ਗੱਲ ਚੁੰਮ ਕੇ ਅੱਜ ਬੈਠੀ ਹੁਸੈਨ ਮਦੀਨੇ ਵਾਲਾ ਤੂੰ ਏ ਹੈ ਕਰ ਛੋੜ ਅਕਬਰ ਦਾ ਬਾਬਾ ਤੂੰ ਏ ਮੇਰਾ ਫਿਰਾ ਤੂੰ ਏ ਬਿਸਮਿਲਲਾ ਕੱਪੇ ਗੱਲ ਚਾ ਰਹੀ ਹੈ ਬੇਣ ਉਹ ਮਦੀਨੇ ਵਾਲਾ ਹੁਸੈਨ ਮਾਇਆ ਲੇਕਿਨ ਮੈਂ ਤੇਰੇ ਕੋ ਰੁਸਵੀਆਂ ਮੈਂ ਤੇਰੇ ਮੈਂ ਰੁਸਵੀਆਂ ਬਿਸਮਿਲਲਾ ਕਰਾਂ ਹਰ ਸਾਰੇ ਆਪਣੇ ਆਪਣੇ ਹਰ ਮਜਲੇ ਸਹੀ ਮੇਰਾ ਵੱਡਾ ਮੇਰੇ ਕੁਛ ਮੇਰੇ ਚਾਚਾ ਹੈ ਵੱਡਾ ਮੇਰੇ ਬਾਬੇ ਕੋਲ ਵੱਡੇ ਹਾਮਿਦ ਖਾਨ ਮੇਰੇ ਬਾਬੇ ਦੇ ਇਕੱਠੇ ਮਦਰਸੇ ਦਰਸਾ ਜਮਾ ਉਹ ਪੜ੍ਹੇ ਮੇਰੇ ਸਾਹਮਣੇ ਬੈਠਾ ਮੈਂ ਆਖਿਆ ਨਾ ਬਾਦਸ਼ਾਹ ਦੀ ਗੱਲ ਚਵਾ ਦੀ ਭੇਣ ਮੈਂ ਤੇਰੇ ਕੋਲ ਰੁਸ ਨਹੀਂ ਹਾਂ ਮੇਰੇ ਚਾਚੇ ਮੈਨੂੰ ਬੋਲ ਕੇ ਆਖਿਆ ਕਿ ਮੇਰਾ ਪੁੱਤਰ ਜਦਾਂ ਇਮਾਮ ਹੁਸੈਨ ਆਖਾ ਸੀ ਮੈਂ ਤੇਰੇ ਕੋਲ ਰੁਸ ਪੀਆਂ ਉਸ ਵੇਲੇ ਭੇਣ ਤਾਂ ਆਖਾ ਸੀ ਜਿਹੜੇ ਭੇਣ ਲੁੱਟੀਆਂ ਵੰਜਣ ਉਹਨਾਂ ਨਾਲ ਫਿਰਾ ਨਾਰਾਜ਼ ਨਹੀਂ ਥੀਂਦੇ ਆਖਾ ਸੀ ਬਿਸਮਿਲਲਾ ਕਰਾ ਅਜੇ ਤੂੰ ਕੱਲ ਦਾ ਮਾਰੇ ਤੇਰੇ ਬਾਦ ਲੁੱਟੀਂਦੀ ਰਹੀਆਂ ਮੁਕਾਣਾ ਜਲੇਂਦੀ ਰਹੀਆਂ ਹਰ ਵਾਰੇ ਸਾਲੀ ਬੀਬੀ ਵਾਰਸ ਦੀ ਲਾਸ਼ ਦੇ ਆਈਏ ਅਕਬਰ ਦੇ ਪਹਿਲਾਂ ਵਾਲੀ ਮਾਂ ਆਲੀਆ ਸਾਹਿਬ ਪਹਿਲੇ ਤਾਂ ਆਈਏ ਬਾਦਸ਼ਾਹ ਫਿਰਾ ਕੋਲ ਫਤ ਬੰਦਾ ਦੁੱਖ ਆਵੇ ਨਾ ਉਹਨਾਂ ਸੱਜਣਾ ਕੋਲ ਢੇਰ ਵੇਲੇ ਚਲੋ ਅੱਗੇ ਪੜ੍ਹਦਾ ਇੱਥੇ ਹੀ ਯਾਦ ਆ ਗਏ ਆਸਫੀ ਸਾਹਿਬ ਦੇ ਵਹਿਣੇ ਮੇਰਾ ਬਾਬਾ ਹੀ ਪੜ੍ਹਦਾ ਉਹਨੇ ਹਾਫਤ ਉਹ ਪੜ੍ਹ ਜਦ ਕੁਛ ਤੇ ਨੌਕਰੀ ਤਮਾਮ ਦੁੱਖ ਆਵੇ ਨਾ ਬੰਦਾ ਉਹਨਾਂ ਸੱਜਣਾ ਕੋਲ ਵੇਲੇ ਖਾਨ ਬਾਬਾ ਜਿਹਨਾਂ ਤੇ ਢੇਰ ਮਾਣ ਹੋਣਾ ਬੋਲੋ ਇੱਕ ਤਾਂ ਢੇਰ ਮਾਣ ਹਨ ਅਲਮਾ ਨੇ ਅੱਬਾਸ ਤੇ ਜਾਂਦੇ ਆਸਰੇ ਦੇ ਵਤਨ ਛੋੜਿਆ ਵੀ ਅੱਖਾਂ ਦੇ ਤੇ ਢੇਰ ਮਾਣ ਹਨ ਉਸ ਤੇ ਢੇਰ ਮਾਣ ਹਨ ਚਾਚਾ ਜੇ ਕੋ 18 ਸਾਲ ਬੁਰਕਿਆਂ 'ਚ ਔਖਾ ਪਾ ਲੈ ਮੇਰਾ ਕੋਲ ਠੀਕ ਹੈ ਨਾ ਅਕਬਰ ਦੇ ਕੋਲ ਆਈਏ ਤੂੰ ਗੱਲ ਕੀਤੀ ਸੀ ਕੋਈ ਨਾ ਜਿਹੜੀ ਗੱਲ ਖੜੀ ਕਰੀਏ ਸੁਣਾਵਾਂ ਚਾ ਸੁਣਾਵਾਂ ਚਾ ਇੱਕੋ ਮੈਂ ਤੇਰੀ ਜਾਨ ਸੁਣੇ ਤਾਂ ਗਿਆ ਥੱਕਣਾ ਨਹੀਂ ਜ਼ਰਾ ਦੇਖ ਤਾਂ ਸਹੀ ਮੈਂ
ਜ਼ਰਾ ਦੇਖ ਲੈ ਮਤ ਹੱਥ ਕੋਲ ਮੈਂ ਮਿਲ ਰਿਹਾ ਸੀ ਜ਼ਰਾ ਦੇ ਸਰ ਚ ਕਾਫੀ ਸਾਲ ਹੋ ਗਏ ਮੈਨੂੰ ਦੀ ਨੌਕਰੀ ਦਿੰਦਿਆਂ ਮੈਂ ਬੱਚਾ ਨਹੀਂ ਆਏ ਤਾਂ ਸਾਰੇ ਰੋਣ ਮੈਂ ਪਿਓ ਜਦੋਂ ਬੁਲਾਉਂਦਾ ਸਾਰੀਆਂ ਬੀਬੀਆਂ ਹੀ ਵਿਆਹੀਆਂ ਜਿਵੇਂ ਛਿੱਕ ਤੋਂ ਪਾਣੀ ਆਉਂਦਾ ਚਾਚਾ ਸਭ ਤੋਂ ਪਹਿਲੇ ਉਹ ਸੈਨ ਅਕਬਰ ਦੀ ਲਾਸ਼ ਆਈਏ ਹਲਕੇ ਇੰਨਾ ਖਾ ਕਾਸਮ ਦੀ ਬੇਵਾ ਹੇਰਾ ਉਹਦੀ ਲਾਸ਼ ਆਈਏ ਅਕਬਰ ਦੀ ਲਾਸ਼ ਤੇ ਜਾਣ ਪਈਏ ਹੇਰਾ ਤੇ ਦੇਖ ਕੇ ਕਿਹੜੀ ਗੱਲ ਆਉਂਦੀ ਆਈ ਅਸਗਰ ਦੇ ਹਿੱਸੇ ਦੀ ਭੀੜ ਕੰਨ ਜ਼ਖਮੀ ਹੈ ਚਾਚਾ ਆ ਕੇ ਫਿਰਾ ਉਹਦੇ ਸੀਨੇ ਤੇ ਮੂੰਹ ਚ ਰੱਖੇ ਕਿੱਥੇ ਮੂੰਹ ਰੱਖੇ ਜਿੱਥੇ ਕਮੀ ਨੇ ਬਰਛੀ ਮਾਰੀ ਸਰ ਚਾਤ ਸ਼ੇਰ ਸੁਣ ਰੋਲਾ ਤੇਰੇ ਨਸੀਬ ਦੀ ਬਾਤ ਅੱਲਾ ਜਾਣ ਪੁੱਤਰ ਦੇ ਨਾਲ ਮਿੱਟੀ ਤੇ ਬਹਿ ਗਈ ਹੈ।